अनु तू तो यंग आ, तेरा स्पेयर पार्ट मिल जूगा, तो मेरा मिलना भी नहीं है। कोई नहीं, अपन सिफारिश पवा लेंगे। कदी सिफारिश पवा लेंगे, डॉक्टर तो बनवा लेंगे। ये सरकारी काम थोड़ा ना। घर का देखो किड्डा वड्डा दरख्त थल्ले, उपर तक आप चढ़ गए हैं। पिछले बन्ने अपनी खड़ी वैन, इधर ही साइड लगे अपने कैंपिंग गेयर्स, जिदे विच आउंदियां कुर्सियां नाल टेबल। माउंट एवरेस्ट की चढ़ाई उतरते पे होने, देखो मान साहब कि चढ़े फिरदे। सारा मीह का पानी जो थले पहाड़ा तो उतरदा, ये जगह वा जी। सामने बन्ने बंदा सिंह बहादुर दी गुफावां ने, इधर डेरा। तो आप जिदा तुम दसिया कि आप वैन भी अपनी पुठे सीधे रावं तो लैके जाने, तो आप भी पुठे सीधे रावं तो निकल के तो कैंपिंग का आनंद लें। हूँ ये देखो पता नहीं किधर दे निकलते पे, तो रस्ता कितने निकलू ये भी आपको नहीं पता। अनु तू तो यंग आ, तेरा स्पेयर पार्ट मिल जूगा, तो मेरा मिलना भी नहीं है। कोई नहीं, आप सिफारिश पवा लेंगे। कभी सिफारिश पवा लेंगे, डॉक्टर तो बनवा लेंगे। सरकारी काम थोड़ा ना। आओ इतों का पद्धर आ गया थोड़ा जहा। हूँ सामने खड़ी अपनी राणी परी, मतलब अपनी वैन। आप सही जगह ते उतरे हैं, इधर दी उतर के देखो थले उतर जाना। आप सामने सही जगह ते उतरे, आप गैस सही लाया सी वैसे तुसी। पता कि जिधर भी जाना होंगे ना उधर मूँह कर लो। उतरान चढ़ाई तो बहुत आई है, पर आप पहुँच गए। वो थोनू बेजती दिखती होगी अपनी रानी सुंदरा खड़ी, वो सामने का फूड पैर दी। बड़ा घोलना पे यार, है ना, पंगा ही ले लिया सीगा। निकल गया इधर हो रही है जी खाने की प्रैपरेशन। आज की रेसिपी हैगी जी ब्रैड रोल, तो जो ब्रैड रोल बनाने से माता ने बना के तैयार कर ले है। ये जी अपने ब्रैड लॉलीपॉप, तो इधर कढ़ाई के पा लिया आप तेल लोहे की कढ़ाई में। बाकी हम बन के फिर आप दिखा देंगे, तो बनाने की रेसिपी भी आप दसेंगे। उधर गुड्डू देखो कितने चढ़ गई किक्का दे उत्ते। गुड्डू कितने चढ़ गई तू है, सौखा दरख्त है। चल मैं भी आवा फिर। देखो किन्नी ऊंचाई ते चढ़ गए आप, घर का देखो किड्डा वड्डा दरख्त थल्ले, उपर तक आप चढ़ गए। पिछले बन्ने अपनी खड़ी वैन, ओ देखो ते गुड्डू भी इधर चढ़ गई। देखो ये पत्ते ये लगता कि अपनी डिश जी हो चुकी है तैयार। इधर ही साइड लगे अपने कैंपिंग गेयर्स, जिदे विच आउंदियां कुर्सियां नाल टेबल। तो इधर अपनी शायद डिश तैयार हो गई है। तैयार हो गई जी डिश जी, हो गई है, बस हो गई है। बड़ा वड्डा जिहड़ा वा टास्क जिन्हों कह सकदे आ भी बाहर डिश तैयार करना, बहुत ही वड्डा। घरे ते अपनी 100 सहूलतां होंदियां ने। आ कदा मिक्सचर है जी ये, अपा देखो मेन शुरू तो दसदे हाँ, अनु आया लेट सीगा, अपा शुरू तो दसदे हाँ कि अपने ब्रैड आ। ब्रैड नूं अपा थोड़ा जिहा सिल्ला कर लेना, फिर उन्हूं अपा वेल लेना। वेलन तो बाद इहदे विच अपा स्टफिंग जिहड़ी आ उह तुसीं वेख सकदे हो भी आलू दी भर लो, पनीर भर लो, जे तुसीं नॉन वेज बनाउणे आ तां चिकन भर लो, कुछ भी भर लो, वह तुसीं इहदे विच भर लैणे आ। ते नाल तुसीं इहदा स्टिक जिहड़ी आ आइसक्रीम स्टिक हुंदी आ उहनूं अपा ला के इहनूं रोल कर लेना। फिर थोड़ा जिहा हल्के जिहे गिले हत्थां दे नाल इनू आप जो इदा दब लेना, ता कि जी खुले ना तेल च जाके। इधर अपना है जी ब्रैड क्रम, ये देखो जी आप साइडा लाइनिया ब्रैड दियाँ, वह ही आप तैयार कर लिया सी ब्रैड का चूरा। तो नाल इधर है जी मैदा, मैदे के थोड़ा जहा पाया नमक, तो इनू आप जो घोल तैयार कर लिया। जे जो तुम नॉन वेज बना रहे हो तो तुम इतने ये एग भी पा सकते हो। थोड़ा अपनी वीडियो शूट होंगे होंगे, एक हो गया जी वड्डा कारा, इधर मान साहब है ना भूंड लड़ गया देखो धोन दे।
ਥੋਲਾ ਵੀ ਮੈਂ ਆਪੇ ਹੀ ਪਾ ਲਿਆ ਇਹਦਾ ਕਿਉਂਕਿ ਮੈਨੂੰ ਥੋਲਾ ਪਾਉਣਾ ਤਾਂ ਆਉਂਦਾ ਵਾ ਭੁੰਡਦਾ ਤੇ ਫਿਰ ਸੋਚ ਨਹੀਂ ਚੜੂ ਤੁਹਾਨੂੰ ਅੱਧੇ ਘੰਟੇ ਬਾਅਦ ਦਿਖਾ ਵੀ ਦੇਵਾਂਗੇ ਵੀ ਸੋਚ ਚੜੀ ਕਿ ਨਹੀਂ ਚੜੀ ਇੱਕ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ 2 ਸਾਲ ਪਹਿਲਾਂ ਹਨਾ ਕੋਈ ਉਹ ਨਿਹੰਗ ਹੁੰਦਾ ਉਹ ਤਾਂ ਚੜ੍ਹ ਜਾਂਦਾ ਰੁੱਖ ਦੇ ਉੱਤੇ ਤੋਂ ਜਾਣ ਕੇ ਛੱਤੀ ਨੂੰ ਹੱਥ ਲਾ ਲੈਂਦਾ ਹਨਾ ਉਹ ਕੰਮ ਨਾ ਹੋ ਜਾ ਆਪਣੇ ਨਾਲ ਵੀ ਥੋੜੀ ਜਿਹੀ ਆਪਾਂ ਨੂੰ ਵੀਡੀਓ 'ਚ ਬ੍ਰੇਕ ਲਾਉਣੀ ਪਈ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਵੀ ਇਦਾਂ ਆਪਾਂ ਇੱਕ ਸਟਿੱਕ ਲੈਣੀ ਆ ਇਹਨੂੰ ਆਪਾਂ ਐ ਮੈਦੇ ਦੇ ਵਿੱਚ ਡਿਪ ਕਰ ਲੈਣਾ ਇਹ ਦੇਖੋ ਹੁਣ ਲੱਗਦੀ ਨਾ ਦੁੱਧ ਵਾਲੀ ਕੁਲਫੀ ਦੇਖੋ ਲੱਗਦੀ ਆ अपने ना जीरे मिलती होंगी सी अद्धी लाल ते अद्धी दुध वाली तो 1.5 रुपए की कुल्फी आती थी मैनूं याद आ ते मैनूं उहदी फीलिंग जी आ रही है अज ते इस तों बाद आपां इदां इहदे विच चूरे दे विच इहनूं कर देना भावें इदां चूरे दे विच आ गोल गोल इहनूं कर देखो ते जे इदां करदे आ तुहाडा रोल खुलदा है चाहे शेप खराब हुंदी है उह वी कोई चक्कर नहीं आपां तुहानूं दस्सिया वी ऐं करके हत्थां दे नाल इहनूं आपां दब देणा लो जी बिलकुल रेडी हो गया ते हुण इहनूं आपां छड्ड दांगे गरम तेल दे विच ਤੋਲੇ ਨੂੰ ਆਪਾਂ ਫਰਾਈ ਹੋਣ ਦਿੰਦੇ ਹਾਂ ਇਸੇ ਤਰ੍ਹਾਂ ਆਪਾਂ ਜਿਹੜੀਆਂ ਸਾਰੀਆਂ ਹੀ ਰੋਲ ਆ ਇੱਦਾਂ ਆਪਾਂ ਇਹਦੇ ਵਿੱਚ ਡਿਪ ਕਰ ਕਰਕੇ ਥੋੜ੍ਹੇ ਭਾਂਡੇ ਮੇਰੇ ਛੋਟੇ ਆ ਤੁਸੀਂ ਥੋੜ੍ਹਾ ਜਿਹਾ ਖੁੱਲ੍ਹਾ ਲਿਓ ਜੀ ਭਾਂਡਾ ਤੇ ਬੱਦਲ ਦੇਖੋ ਹੋ ਚੁੱਕਾ ਕਿਉਂਕਿ ਪਹਿਲਾਂ ਐਂ ਤੜਾਕੇਦਾਰ ਧੁੱਪ ਸੀਗੀ ਹੁਣ ਬੱਦਲ ਹੋ ਚੁੱਕਾ ਵਾ ਕਿਉਂਕਿ ਮੀਂਹ ਦੇ ਲਾਲੇ ਜਿਹੜੇ ਲੱਗਦੇ ਪਏ ਨੇ ਕਿ ਸ਼ਾਇਦ ਮੀਂਹ ਪਊਗਾ ਅਤੇ ਆਪਾਂ ਫਿਰ ਵੀ ਇੱਥੇ ਹੀ ਰਵਾਂਗੇ ਜਿੰਨਾ ਚਿਰ ਤੱਕ ਆਪਾਂ ਇੱਥੇ ਆਪਣੀ ਕੈਂਪਿੰਗ ਕਰਾਂਗੇ ਅਤੇ ਗੁੱਡੂ ਦੇਖ ਸਕਦੀ ਉੱਧਰ ਗੁੱਡੂ ਜਿੰਮ ਲਾਉਂਦੀ ਪਈ ਆ ਪੁਸ਼ਅਪ ਕਰਦੀ ਪਈ ਦੇਖੋ ਬੋਡੀ ਨੂੰ ਤਾਂ ਚੁੱਕਦੀ ਚੱਕ ਕੇ ਦਿਖਾਈ ਕਿੱਦਾਂ ਸੀਗਾ ਆਹ ਦੇਖੋ ਮੂੰਗਲੀ ਬਣੀ ਪਈ ਚੜ੍ਹ ਜਾ ਤਾਂ ਨੂੰ ਚੜ੍ਹ ਜਾ ਚੜਿਆ ਨਹੀਂ ਗਿਆ ਗਾਵਾਂ ਮੱਝਾਂ ਦੇਖੋ ਚਰਦੀਆਂ ਪਈਆਂ ਨੇ ਕਿਉਂਕਿ ਜਿਨ੍ਹਾਂ ਜਿਨ੍ਹਾਂ ਦੀਆਂ ਗਾਵਾਂ ਮੱਝਾਂ ਨੇ ਉਹ ਇੱਦਾਂ ਛੱਡ ਜਾਂਦੇ ਇਹਨਾਂ ਨੂੰ ਅਤੇ ਇੱਦਾਂ ਚਾਰ ਕੇ ਜਦੋਂ ਸਾਰੀ ਦਿਹਾੜੀ ਇੱਦਾਂ ਗਾਵਾਂ ਮੱਝਾਂ ਫਿਰਦੀਆਂ ਰਹਿਣੀਆਂ ਨੇ ਆਪਣੀ ਮਰਜ਼ੀ ਦੇ ਪੱਠੇ ਖਾਂਦੀਆਂ ਨੇ ਫਿਰ ਉਹ ਸ਼ਾਮ ਨੂੰ ਆ ਕੇ ਲੈ ਜਾਂਦੇ ਨੇ ਇੱਕ ਵਾਰੀ ਵਿੱਚੋਂ ਪਾਣੀ ਪੂਣੀ ਪਿਆ ਜਾਂਦੇ ਨੇ ਜਿੱਦਾਂ ਸਾਹਮਣੇ ਖੂਹ ਤੋਂ ਅਤੇ ਇੱਧਰ ਆਪਣੀ ਡਿਸ਼ ਜਿਹੜੀ ਬਣ ਕੇ ਉਹ ਤਿਆਰ ਹੋ ਚੁੱਕੀ ਹੈ ਅਤੇ ਇੱਧਰਲੇ ਬੰਨੇ ਹੋਰ ਜਿਹੜੇ ਰੋਲ ਆ ਉਹ ਕੜਾਹੀ ਦੇ ਵਿੱਚ ਪਏ ਨੇ ਰੋਲ ਰੋਲ ਨਹੀਂ ਇਹਨੂੰ ਇਕੱਲਾ ਆਪਾਂ ਕਹਿ ਸਕਦੇ ਇਹਨੂੰ ਕਹਿ ਸਕਦੇ ਆਪਾਂ ਬ੍ਰੈਡ ਲੋਲੀਪੋਪ ਅੱਛਾ ਜੀ ਬ੍ਰੈਡ ਲੋਲੀਪੋਪ ਤੇ ਟੈਕਸਚਰ ਦੇਖੋ ਜੀ ਐਂ ਲੱਗਦਾ ਕਿ ਜਿੱਦਾਂ KFC ਦਾ ਚਿਕਨ ਵਿੰਗ ਹੁੰਦੇ ਆ ਇਹਦਾ ਆਪਾਂ ਤੁਹਾਨੂੰ ਦਿਖਾਉਂਦੇ ਆ ਉਹਦੇ ਦਾ ਇਹਦਾ ਟੈਕਸਚਰ ਤੁਸੀਂ ਦੇਖ ਸਕਦੇ ਹੋ ਵੀ ਦੇਖੋ ਕਿੰਨਾ ਇਹ ਹੈਗਾ ਵਾ ਇਹਦਾ ਟੈਕਸਚਰ ਤੁਸੀਂ ਦੇਖ ਸਕਦੇ ਹੋ ਆਵਾਜ਼ ਸੁਣ ਸਕਦੇ ਹੋ ਕੀ ਹੈ ਨਾ ਜੀ ਇਹ ਹੈਗਾ ਜੀ ਰੂਪ ਬਲੌਗਰ ਦੇ ਕਿਚਨ ਦੇ ਇਹ ਵੈਜ ਚਿਕਨ ਵਿੰਗਸ ਨੇ ਇਹ ਚਿਕਨ ਵੈਜ ਵੈਜ ਕਹਿ ਸਕਦੇ ਵੈਜ ਚਿਕਨ ਵਿੰਗਸ ਇਹ KFC ਵਾਲੇ ਅੰਕਲ ਦੇ ਨਹੀਂ ਇਹ ਹੈਗੇ ਰੂਪ ਬਲੌਗਰ ਵਾਲੀ ਆਂਟੀ ਦੇ ਹਾਂ ਆਂਟੀ ਦੇ ਮੰਮੀ ਦੇ ਨਹੀਂ ਆਂਟੀ ਦੇ ਤੇ ਆਂਟੀ ਜੀ ਦਾ ਇੱਕ ਦਾ ਰੇਟ ਕੀ ਹੈ ਜੀ ਇਹ ਫਿਲਹਾਲ ਆਪਣੀ ਕਿਚਨ ਦੇ ਵਿੱਚ ਤਾਂ ਫ੍ਰੀ ਆ ਸਾਰੇ ਸਬਸਕ੍ਰਾਈਬਰਾਂ ਨੂੰ ਵੀ ਫ੍ਰੀ ਆ ਜਦੋਂ ਕਿਤੇ ਆਪਾਂ ਰੈਡੀ ਲਾਵਾਂਗੇ ਫਿਰ ਇਹਦਾ ਆਪਾਂ ਪ੍ਰਾਈਜ਼ ਵੱਖਰਾ ਹੀ ਰੱਖਾਂਗੇ ਤੇ ਲਓ ਜੀ ਫ੍ਰੀ ਬਣ ਚੁੱਕੇ ਆ ਤੇ ਇਸ ਕਰਕੇ ਸਬਸਕ੍ਰਾਈਬ ਕਰ ਲਓ ਕਿਉਂਕਿ ਸਬਸਕ੍ਰਾਈਬਰਾਂ ਨੂੰ ਮਿਲਣਗੇ ਤੇ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜਿਹੜੇ ਨਹੀਂ ਸਬਸਕ੍ਰਾਈਬ ਉਹਨਾਂ ਨੂੰ ਵੀ ਆਪਾਂ ਦਵਾਂਗੇ ਤੁਸੀਂ ਰੋਲ ਬਣਾ ਸਕਦੇ ਹੋ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਰੋਲ ਪਰ ਇਹਦੇ ਵਿੱਚ ਆਪਾਂ ਸਟਿੱਕ ਪਾਈ ਆ ਇੱਕ ਤਾਂ ਲੁੱਕ ਵਧੀਆ ਆਉਂਦੀ ਆ ਇੱਕ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਸੌਸ ਨਾਲ ਲਾ ਕੇ ਇਹਦਾ ਖਾ ਸਕਦੇ ਹੋ ਤੁਹਾਨੂੰ ਫੀਲਿੰਗ ਵੀ ਵਧੀਆ ਆਊਗੀ ਬਹੁਤ ਵਧੀਆ ਅੱਜ ਵੀ ਨਹੀਂ ਲੱਭਣਗੇ ਤੁਹਾਡੇ ਯੈਸ ਤੇ ਮਾਨ ਸਾਹਿਬ ਦੇਖੀ ਮਾਨ ਸਾਹਿਬ ਕੀ ਕਰਦੇ ਪਏ ਨੇ ਅੱਛਾ ਜੀ ਮਾਨ ਸਾਹਿਬ ਪਲੇਟਾਂ ਕੱਢ ਕੇ ਲੈ ਕੇ ਆਉਂਦੇ ਪਏ ਨੇ ਠੀਕ ਆ ਲਓ ਜੀ ਲਓ ਮੰਮਾ ਦੇ ਪੁੱਤ ਤੇ ਆਪਣੀ ਰੈਸਪੀ ਲਈ ਚਿੱਟੀਆਂ ਚਿੱਟੀਆਂ ਕੰਚ ਦੀਆਂ ਪਲੇਟਾਂ ਤਿਆਰ ਨੇ ਪਲੇਟਿੰਗ ਕਰਨ ਵਾਸਤੇ ਲੈਂਦੀ ਆਪੇ ਕਿਉਂਕਿ ਡਿਸ਼ ਦੀ ਜਿਹੜਾ ਅਸਲੀ ਮੁੱਲ ਪੈਂਦਾ ਵਾ ਜਦੋਂ ਉਹਨੂੰ ਆਪਾਂ ਸਜਾ ਕੇ ਰੱਖ ਦਿੰਦੇ ਆ ਹੋਟਲ ਦੇ ਵਿੱਚ ਵੀ ਕੋਈ ਦਾਲ ਮੱਖਣੀ ਹੋਵੇ ਜਾਂ ਕੋਈ ਵੀ ਚੀਜ਼ ਆ ਜਦੋਂ ਤੁਹਾਡੇ ਅੱਗੇ ਉਹ ਸਜਾ ਕੇ ਆ ਜਾਂਦੀ ਹੈ ਨਾ ਤੁਹਾਡੀਆਂ ਅੱਖਾਂ ਖਾ ਲੈਂਦੀਆਂ ਤੇ ਫਿਰ ਤੁਹਾਡੀ ਜ਼ਬਾਨ ਨੂੰ ਜਿੱਦਾਂ ਕਹਿੰਦੇ ਆ ਨਾ ਕਿ ਪਾਣੀ ਆ ਜਾਂਦਾ ਅੱਖਾਂ ਨੇ ਖਾ ਲਿਆ ਤੇ ਮੂੰਹ ਨੇ ਵੀ ਖਾ ਲਿਆ ਜੀ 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 ਜਿਵੇਂ ਅੱਖਾਂ ਨੇ ਖਾ ਲਿਆ ਤੇ ਮੂੰਹ ਨੇ ਵੀ ਖਾ ਲਿਆ ਜਿਹਨੇ ਅੱਖਾਂ ਨਾਲ ਨੇ ਖਾਦਾ ਮੂੰਹ ਨੇ ਵੀ ਖਾਣਾ ਸੋ ਕਹਾਵਤ ਤੇ ਇਹ ਹੈਗੀ ਆ ਸੋ ਇਸ ਕਰਕੇ ਆਪਾਂ ਨੂੰ ਜਿਹੜੀ ਪਲੇਟ ਆ ਉਹ ਥੋੜੀ ਜਿਹੀ ਸਜਾਉਣੀ ਪੈਂਦੀ ਆ ਸਾਡੀ ਪਲੇਟ ਸਜਾਉਣ ਦੇ ਵਿੱਚ ਵਿੱਚ ਉਧਰ ਜਿਹੜਾ ਵਾ ਬਾਂਦਰ ਸਾਡਾ ਉਹ ਪੂਰਾ ਉਛਲ ਬੱਤੀਆਂ ਲੈ ਰਿਹਾ ਹੈਲੋ ਬਾਂਦਰ ਜੀ ਉਹ ਦੇਖੋ ਪਿੱਛੇ ਖੜਾ ਜਾਮਲੂ ਦਾ ਕਹਿੰਦਾ ਮਮਾ ਭੁੱਖ ਲੱਗੀ ਜਲਦੀ ਕਰੋ ਭੁੱਖ ਲੱਗੀ ਮਤਲਬ ਵਿੱਚ ਇਹਨੂੰ ਚੀਜ਼ ਦੇ ਕੇ ਭੁੱਖ ਲੱਗ ਹੁੰਦੀ ਉਹਦਾ ਭੁੱਖ ਹੁੰਦੀ ਨਹੀਂ ਉਹਨੂੰ ਕੀ ਸਾਨੂੰ ਆਪ ਲੱਗ ਆਉਂਦੀ ਹੈ ਤੇ ਲਓ ਜੀ ਆਪਣੇ ਜਿਹੜੇ ਬ੍ਰੈਡ ਲੋਲੀਪੋਪ
ਉਹ ਬਣ ਚੁੱਕੇ ਆ, ਰੈਡੀ ਹੋ ਚੁੱਕੇ ਤੇ ਆਪਾਂ ਸਰਵ ਕੀਤੀ ਹੈ ਜੀ ਆਪਣੀ ਘਰ ਦੀ ਬਣੀ ਟੋਮੈਟੋ ਕੈਚਅਪ ਨਾਲ। ਇਹਦੀ ਸਾਰੀ ਰੈਸਪੀ ਤੁਹਾਨੂੰ ਰੂ ਬਲੌਗਰ ਚੈਨਲ ਦੇ ਉੱਤੇ ਜਾ ਕੇ ਮਿਲ ਜੂਗੀ ਤੇ ਮੈਂ ਆਪਣੀ ਐਂਡ ਸਕਰੀਨ ਦੇ ਉੱਤੇ ਵੀ ਲਾ ਦੂੰਗਾ ਜੋ ਕਿ ਤੁਸੀਂ ਇਹਦੀ ਰੈਸਪੀ ਦੇਖ ਸਕੋ ਤੇ ਘਰੇ ਬਣਾ ਸਕੋ। ਮੌਸਮ ਦੇਖ ਲਓ ਕਿੰਨਾ ਵਧੀਆ ਹੋਇਆ, ਕਿਉਂਕਿ ਹੁਣ ਮੀਂਹ ਦੇ ਜਿਹੜੇ ਲਲ ਜੇ ਲੱਗਦੇ ਪਏ ਆ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਪਹਿਲਾਂ ਕੜਾਕੇਦਾਰ ਧੁੱਪ ਲੱਗੀ ਸੀਗੀ, ਹੁਣ ਠੰਡਾ ਹੋ ਗਿਆ ਬੱਦਲ ਕਰਕੇ। ਆਪਾਂ ਬ੍ਰੈਡ ਲੋਲੀਪੋਪ ਖਾ ਲੈਣਾ, ਨਾਲ ਹੀ ਲੈਂਦੇ ਹਾਂ ਜੀ ਮੌਸਮ ਦਾ ਲੁਤਫ ਅਤੇ ਆਨੰਦ ਲੈ ਕੇ ਬ੍ਰੈਡ ਲੋਲੀਪੋਪ ਨੂੰ ਖਾਂਦੇ ਹਾਂ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ। ਬਾਕੀ ਇਹੋ ਜਿਹੀਆਂ ਲੇਟੈਸਟ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਬਾਏ।